ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡੀ ਆਵਾਜ਼ ਤੁਹਾਡਾ ਆਪਣਾ ਨਿਊਜ਼ ਲਾਈਨ। ਇਸ ਵੀਡੀਓ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਐਲੀ ਮੰਗਟ ਮਾਮਲੇ ਵਿੱਚ ਜੇਲ੍ਹ ਵਿੱਚੋਂ ਘਰ ਆਉਣ ਬਾਅਦ ਐਲੀ ਮੰਗਟ ਨੇ ਕਾਫੀ ਵੱਡੇ ਖੁਲਾਸੇ ਕੀਤੇ। ਉਹਨਾਂ ਨੇ ਕਿਹਾ ਕਿ ਮੈਨੂੰ ਕੁੱਟਿਆ ਗਿਆ ਹੈ, ਇਹ ਤਾਂ ਸਭ ਨੂੰ ਪਤਾ ਹੈ। ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਕੰਨ ਤੇ ਪੈਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈ ਤੇ ਹੁਣ ਉਹ ਆਪਣਾ ਇਲਾਜ ਮੁਹਾਲੀ ਦੇ ਫੋਰਟਿਸ ਹਸਪੀਟਲ ਤੋਂ ਕਰਵਾ ਰਹੇ ਹਨ। ਉਹਨਾਂ ਨੇ ਬਹੁਤ ਕੁੱਟਮਾਰ ਕਰੀ ਆ, ਜਾਣੀ ਜਿਵੇਂ ਬੱਕਰਾ ਕੁੱਟੀ ਦਾ ਜੀ, ਆਏ ਉਹਨਾਂ ਨੇ ਕੁੱਟਿਆ ਕਿ ਜਿਵੇਂ ਅਸੀਂ ਜਾਨਵਰ ਹੁੰਦੇ ਹਾਂ, ਅਸੀਂ ਪਤਾ ਨਹੀਂ ਕਿੱਡਾ ਕੁ ਵੱਡਾ ਗੁਨਾਹ ਕਰਤਾ ਕਿ ਸਾਨੂੰ ਜਿਹੜਾ ਇੰਨਾ ਉਹਨਾਂ ਨੇ ਕੁੱਟ। ਤਕਰੀਬਨ 20-25 ਪੁਲਿਸ ਵਾਲੇ ਸੀਗੇ ਜੀ। ਮੇਨ ਪ੍ਰੋਬਲਮ ਆ ਰਹੀ ਹੈ ਮੈਨੂੰ ਕੰਨ ਦੀ ਆ ਰਹੀ ਹੈ, ਕਿਉਂਕਿ ਥੱਪੜ ਥੁੱਪੜ ਬਹੁਤ ਮਾਰੇ, ਉਹਦੇ ਕਰਕੇ ਮੇਰਾ ਕੰਨ ਦਾ ਥੋੜ੍ਹਾ ਜਿਹਾ ਪਰਦਾ, ਅੱਜ ਮੈਂ ਚੈੱਕਅਪ ਕਰਾ ਕੇ ਆਇਆ ਫੋਟਿਸ ਦੇ ਵਿੱਚ, ਉਹ ਥੋੜ੍ਹਾ ਜਿਹਾ ਉਹਦੇ ਵਿੱਚ ਪਰਦੇ ਦੇ ਉੱਤੇ ਸੋਜਾ ਆਇਆ ਪਿਆ ਅੰਦਰਲੇ ਪਾਸੇ। ਉਹਦੇ ਲਈ ਮੈਂ ਦਵਾਈ ਲੈਣ ਗਿਆ ਸੀਗੇ ਅਤੇ ਦਵਾਈ ਲਈ ਇੱਕ ਮੇਰਾ ਸੱਜਾ ਪੈਰ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਪੇਨ 'ਚ ਆ, ਮੈਂ ਹਲੇ ਤੱਕ ਵੀ ਪੇਨ 'ਚ ਆ। ਅਤੇ ਜਦੋਂ ਉਦੋਂ ਸਾਡਾ ਮੈਡੀਕਲ ਕਰਾਉਣ ਜਾਂਦੇ ਸੀ, ਸਾਨੂੰ ਡਰਾ ਕੇ ਲੈ ਕੇ ਜਾਂਦੇ ਸੀਗੇ ਕਿ ਜੇ ਤੁਸੀਂ ਉੱਥੇ ਜਾ ਕੇ ਦੱਸਿਆ ਸਾਨੂੰ ਕੁੱਟ ਪਈ, ਐਂ ਪਈ, ਅਸੀਂ ਫਿਰ ਕੁੱਟਾਂਗੇ। ਤਾਂ ਫਿਰ ਅਸੀਂ ਜਿਹੜੇ ਪਹਿਲਾਂ DGP ਦੂਜੇ ਨੇ ਰਮਨ ਦੀ DSP ਸਾਹਿਬ ਨੇ ਕਿ ਜੇ ਤੂੰ ਦੱਸਿਆ ਤੇਰੇ 'ਤੇ ਚਿੱਟੇ ਦਾ ਪਰਚਾ ਪਾ ਦਾਂਗੇ, ਤੈਨੂੰ ਗੈਂਗਸਟਰਾਂ ਦੇ ਨਾਲ ਪਾ ਦਾਂਗੇ। ਤੁਸੀਂ ਵਿੱਚ ਦੀ ਦੇਖੀ ਹੋਣੀ ਇੱਕ ਖਬਰ ਉੱਡੀ ਨਹੀਂ ਕਿ ਗੈਂਗਸਟਰਾਂ ਨਾਲ ਤੁਹਾਡੇ ਲਿੰਕ ਜੋੜ ਦਾਂਗੇ। ਅਸੀਂ ਕਿਹਾ ਜੀ ਜਦ ਅਸੀਂ ਇਹੋ ਜਿਹਾ ਕੁਛ ਕੀਤਾ ਹੀ ਨਹੀਂ, ਨਾ ਸਾਡੇ ਕੋਈ ਲਿੰਕ। ਹਾਂਜੀ ਜ਼ਰੂਰ, ਮੇਰੇ ਤੋਂ ਜੀ 25-30 ਲੱਖ ਰੁਪਇਆ ਉਹਨਾਂ ਨੇ ਮੰਗਿਆ ਸੀ DSP ਸਾਹਿਬ ਦੇ, ਰਮਨਦੀਪ ਦੇ ਵੱਲੋਂ, DSP ਦੇ ਵੱਲੋਂ, ਮਤਲਬ 25-30 ਲੱਖ ਦੀ ਮੰਗ ਕੀਤੀ। ਇਸ ਤੋਂ ਬਾਅਦ ਦੂਸਰਾ ਪੱਖ ਦੇਖਿਆ ਜਾਵੇ ਤਾਂ ਐਲੀ ਮੰਗਟ ਦੀ ਜ਼ਮਾਨਤ ਤੋਂ ਬਾਅਦ ਰੰਮੀ ਰੰਧਾਵਾ ਨੇ ਮਾਣਯੋਗ ਹਾਈ ਕੋਰਟ ਤੋਂ ਆਪਣੀ ਸੁਰੱਖਿਆ ਦੀ ਮੰਗ ਕੀਤੀ ਸੀ। ਜਦੋਂ ਰੰਮੀ ਰੰਧਾਵਾ ਨਾਲ ਐਲੀ ਮੰਗਟ ਬਾਰੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਹੁਣ ਸਮਾਂ ਬੀਤ ਚੁੱਕਿਆ ਹੈ, ਐਲੀ ਮੰਗਟ ਮੇਰਾ ਭਰਾ ਹੈ, ਕੱਲ ਹੀ ਮੇਰਾ ਭਰਾ ਮੇਰੇ ਕੋਲ ਆਵੇ, ਅਸੀਂ ਦੋਵੇਂ ਰੰਧਾਵਾ ਭਰਾ ਐਲੀ ਮੰਗਟ ਦੇ ਨਾਲ ਫਰਲੇ ਵਾਲੀ ਪੱਗ ਬੰਨ ਉਸ ਨਾਲ ਗੀਤ ਕਰਾਂਗੇ। ਇਨਸਾਨ ਸਾਡੇ ਮਿੱਤਰ ਨੇ, ਭਰਾ ਨੇ, ਤੇ ਜੇ ਮੇਰਾ ਵੀਰ ਵਧੀਆ ਗਾਇਕੀ ਗਾਉਂਦਾ ਹੈ ਤਾਂ ਅਸੀਂ ਉਹ ਦੋਵੇਂ ਭਰਾ ਦੇ ਨਾਲ ਗਾਵਾਂਗੇ। ਭਰਾ ਦੇ ਨਾਲ ਆਪਣਾ ਲਿਬਾਸ ਪਾਵਾਂਗੇ, ਉਹਨੂੰ ਪੱਗ ਬੰਨਾਂਗੇ ਫਰਲੇ ਵਾਲੀ, ਅਤੇ ਉਹਨੂੰ ਕੁੜਤਾ ਚਾਦਰਾ ਪਾਵਾਂਗੇ, ਅਤੇ ਆਪਾਂ ਉਹਦੇ ਨਾਲ ਗਾਵਾਂਗੇ, ਲੋਕ ਤੱਥ ਗਾਵਾਂਗੇ, ਵਧੀਆ ਗਾਇਕੀ ਗਾਵਾਂਗੇ। ਅਸੀਂ ਸਾਡਾ ਕਿਹੜਾ ਵੈਰੀ ਚਾਹੇ ਜੋ ਮਰਜ਼ੀ ਬੋਲ ਦਿੱਤਾ। ਬਿਲਕੁਲ ਜੀ, ਜੋ ਭਾਈ ਨੇ ਕਿਹਾ ਸੀ। ਹਾਂ, ਮੇਰਾ ਭਰਾ ਹੁਣ ਕੱਲ੍ਹ ਆਵੇ ਮੇਰੇ ਕੋਲ, ਆਪਾਂ ਗੀਤ ਕਰਦੇ ਹਾਂ, ਕੋਈ ਏਡੀ ਗੱਲ ਨਹੀਂ, ਕਿਉਂਕਿ ਬੋਲਿਆ ਜੋ ਪਿੱਛੇ ਸਮਾਂ ਬੀਤ ਗਿਆ ਬੀਤ ਗਿਆ। ਮੈਂ ਕਹਿੰਦਾ ਕਿ ਸਿਰਫ ਪੰਜਾਬੀ ਸੱਭਿਆਚਾਰ ਜੋ ਵਧੀਆ ਮੇਰਾ ਭਰਾ ਗਾਵੇ, ਕਿ ਇਹ ਨਹੀਂ ਕਿ ਦੁਨੀਆ ਤੁਹਾਨੂੰ ਜੋ ਕਹੀ ਜਾਊ ਤੁਸੀਂ ਕਰੀ ਜਾਓ, ਕੁਝ ਆਪਣੀ ਵੀ ਬੰਦੇ ਦੀ ਮਰਜ਼ੀ ਹੁੰਦੀ ਹੈ, ਵਧੀਆ ਰੱਖੋ ਸਮਾਜ 'ਚ। ਬਸ ਇੱਕ ਨਸ਼ਾ ਅਤੇ ਇੱਕ ਹਥਿਆਰ ਅਤੇ ਇੱਕ ਨੰਗੇਜ ਨਾ ਪ੍ਰਮੋਟ ਕਰੋ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੇ ਵਿਚਾਰ ਕਮੈਂਟਸ ਵਿੱਚ ਦੇਣਾ ਨਾ ਭੁੱਲਣਾ ਕਿ ਤੁਸੀਂ ਰੰਮੀ ਰੰਧਾਵਾ ਅਤੇ ਐਲੀ ਮੰਗਟ ਵਿੱਚੋਂ ਕਿਸ ਦੇ ਹੱਕ ਵਿੱਚ ਹੋ। ਇਸ ਤਰ੍ਹਾਂ ਦੀਆਂ ਹਰ ਅਪਡੇਟਸ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ, ਘੰਟੀ ਵਾਲੇ ਬਟਨ ਨੂੰ ਦਬਾਉਣਾ ਨਾ ਭੁੱਲਣਾ। ਲੀ ਦਾ ਥਾਣੇ ਅੱਜ